What is up, guys? Welcome back to another video with the snow. with snow. मम्मी देख रही है? खोलिए। देखते बाहर डोर खोलता किन्नी का काफी बड़ी लग रही है। हाय आ देख तो किड्डी लियर जम्मी पे डोर मुरे कित्थों शुरू करिए ते कित्थों ना करिए इनो ਆਪਾਂ ਮੈਨੂੰ ਤਾਂ ਸਮਝ ਨਹੀਂ ਆ देख ਇੱਥੇ डोर मुरे भी Yeah, I know. डोर बंद आ प्रभु आ देख आ हेठां वाले पता नहीं किਵੇਂ ਲੰਘ ਕੇ ਗਏ ਨੇ। Look at कार this. देख कार मेरे वाली हाय Oh my god. ਕਿੰਨੀ ਉੱਚੀ ਦੇਖ ਕਿੰਨੀ ਉੱਚੀ ਢੇਕ ਬਣੀ ਹੋਈ ਆ। ਇਹ ਵੀ ਕੀ ਕਰਾਂਗੇ ਇਹਨੂੰ ਕਿਵੇਂ ਫੜ ਫੁੱਟ ਤੋਂ ਉੱਪਰ ਸਨੋ ਹੋਣੀ ਆ। ਫੁੱਟ ਯਾਰ ਫੁੱਟ ਤਾਂ ਥੋੜੀ ਹੁੰਦੀ ਹੈ। Oh my god, ਪੌੜੀਆਂ ਤੇ ਆਪਾਂ ਹਟਾਉਣੀ ਨਹੀਂ। ਉਦੋਂ ਤਾਂ ਕੋਈ ਜਾਂਦਾ ਨਹੀਂ। ਹਟਾਉਣ ਨੂੰ ਜਗ੍ਹਾ ਨਹੀਂ ਹੋਣੀ ਸਿੱਟਣੀ ਕਿੱਥੇ ਆ। ਕਿੰਨੀ ਸਨੋ ਆ। ਬਹੁਤ ਸਾਲਾਂ ਬਾਅਦ ਦੇਖੀ ਮੈਂ ਇੰਨੀ ਬਈ। ਹਾਂ ਹੁਣ ਪਈ ਨਹੀਂ ਕਦੇ। ਹਾਂ ਹੁਣ ਤਾਂ ਕਿੰਨਾ ਟਾਈਮ ਹੋ ਗਿਆ ਸੁੱਕਣ ਲਈ ਮੌਸਮ ਲੱਗਦਾ। ਹੁਣ ਇੱਥੋਂ ਹਟਾਉਣੀ ਕਿਵੇਂ ਆ ਪਤਾ ਨਹੀਂ ਚਲੋ ਚੱਕੋ ਸਵਲ ਮੈਂ ਦੇਖਦਾ ਮੈਂ ਮੈਂ ਵੀਡੀਓ ਬਣਾਉਣਾ ਤੁਸੀਂ ਚੱਕੋ। ਲੰਘਣਾ ਕਿੱਥੋਂ ਦੀ ਆ ਲੰਘਣਾ ਕਿੱਥੋਂ ਦੀ ਪਤਾ ਨਹੀਂ। ਇਹ ਵੀ ਬਹੁਤ ਮਾੜਾ ਹਾਲ ਆ। ਲਾਉਣਾ ਮੈਂ ਵੀ ਇੱਧਰ ਦੇਖ ਮੇਨ ਡੋਰ ਮੂਹਰੇ ਦੇਖ। ਹਾਂਜੀ ਆਉਣਾ। Okay, now we're outside, stepping outside. I'm wearing my work jacket. It's comfortable and warm. Look at the cars. They barely even drive. Look at this. Look at this. My whole my. Oh my god. Like that's. Look at that. Like this is like 2 feet. 2 feet deep at least. Like it's. Like I can't even see my foot anymore. Fun ਤਾਂ ਕੋਈ ਨਹੀਂ। करो तुसी फन। That's crazy. Alright, let's get to work now. Look at that. ऊपर भी छत्ता पे भी देखे कितनी है। Look at the car. बहुत ज़्यादा इधर साइड तो नहीं हैगी कार ते क्योंकि हवा करके इधरली साइड हैगी। Okay. ਹੁਣ ਆਪਾਂ ਇਹਦੇ ਨਾਲ ਮੈਜ਼ਰ ਕਰਦੇ ਹਾਂ। Let's see how deep the snow is. So how's it gonna work? How am I gonna record it? Hold up. Okay, so let's measure how deep it is here. That says I don't even know where the foot is. Is this inches? 16 inches. That's 1.5 feet. Actually, is my math off? No, my math sounds stupid. 1 foot, 4 inches. 1 foot, yeah. 1 foot, 4 inches is 16 inches. Now let's check somewhere else. Let's check here. Is it around the same? Let's check on top of the car. I don't even think I could get on top, but oh my god. You see that? 18 inches. 18 inches. It's gonna be a lot there too. Huh? Car de upar 18 inch. सेंटीमीटर तो किरो ना फुट नु पता देखिए मैं 1.5 फुट आ इतने बहुत ਆਪਾਂ ਇੱਥੇ ਸਨੋ ਹਟਾਈ ਹੋਈ ਆ 21 inches almost 2 foot ਇੰਨੀ ਹਟਾਤੀ ਆਪਾਂ ਸਾਈਡਵਾਕ ਤੋਂ ਮੋਸਟ ਬਹੁਤ ਜ਼ਰੂਰੀ ਹੁੰਦੀ ਆ ਕੋਈ ਸਲਿਪ ਨਾ ਹੋ ਜਾਵੇ मैं काम करने भी जाना सो गड्डी पता नहीं किवें निकलो गुड जॉब मम्मी गुड जॉब बहुत ओह माय गॉड पता नहीं वीडियो चाहता होना बहुत ज़्यादा स्नो गड्डी औखी निकलो उधर गड्डी स्टक हुई है उसी गड्डी स्टक हुई टायर हो
20-25 ਮਿੰਟ ਤਾਂ ਹੋ ਗਏ ਹਟਾਉਂਦੇ ਨੂੰ। ਲੂਸੀ ਨੂੰ ਲਾਈਏ ਕੰਮ। Lucy! So far, this is the progress. थक गए मम्मी? नहीं थके? मैं थकना तो क्यों है? क्यों? थकना करते अपना घर का काम करते हैं, खुशी मिलती है सौ करके नेचर नाल ਆਪਾਂ नेचर ਦਾ ਦਿੱਤਾ ਹੋਇਆ ਕੰਮ ਕਰਦੇ ਹਾਂ। ਕਿੰਨਾ ਵਧੀਆ ਲੋਕ ਐਡੇ ਦੂਰ ਦੇਖਣ ਜਾਂਦੇ ਨੇ ਵੀ ਅਸੀਂ ਸਨੋਫਾਲ ਦੇਖਣੀ ਹੈ। ਅਸੀਂ ਇੱਥੇ ਦੇਖੀ ਜਾਂਦੇ ਹਾਂ। ਗੱਡੀ ਸਟਕ ਬਹੁਤ ਹੁੰਦੀਆਂ ਨੇ। ਹੈ ਪਤਾ ਨਹੀਂ ਕਿਵੇਂ ਜਾਊਂ, ਗੱਡੀ ਸਟਕ ਬਹੁਤ ਹੁੰਦੀ ਹੈ। ਮੈਂ ਕਿਹਾ ਸਨੋ ਟਾਇਰ ਤਾਂ ਪਵਾਏ ਹੋਏ ਨੇ ਪਰ ਦੇਖਾਂਗੇ। ਨਹੀਂ ਇੱਕ ਵਾਰੀ ਹੋਣੀ ਚਾਹੀਦੀ ਸਨੋ ਟਾਇਰਾਂ ਨੇ ਕਿਤੇ ਆਪੇ ਸਨੋ ਹਟਾ ਦੇਣੀ ਪਰੇ। ਇੱਥੇ ਤਾਂ ਹਟਾਉਣੀ ਨਹੀਂ ਨਾ ਪੌੜੀ ਤੋਂ। ਪੌੜੀਆਂ ਤਾਂ ਫਿਰ ਠਹਿ ਕੇ ਦਮ ਲੈ ਕੇ ਹਟਾ ਚੁੱਕੀ, ਨਹੀਂ ਕੱਲ ਨੂੰ ਹਟਾ ਦੂੰਗੀ ਗੱਡੀ ਤੋਂ ਆਉਣ ਤੋਂ। ਠੀਕ ਹੈ, ਪਹਿਲਾਂ ਤਾਂ ਕਾਲੀ ਲੰਘਣ ਚੋਂ ਕਦਾ ਰਸਤਾ ਕਰਦੇ ਕਰ ਦਿੱਤੇ ਨੇ। ਗੱਡੀ ਦੇ ਇਹ ਤਾਂ ਹਵਾ ਨਾਲ ਫਿਲਹਾਲ ਉਡਾਣੀ ਆ, ਫਿਰ ਹਟਾ ਦਾਂਗੇ ਸਵੇਰੇ। ਓਕੇ ਹੁਣ ਹਟ ਗਈ ਮੋਸਟਲੀ ਸਨੋ ਡਰਾਈਵੇ ਤੋਂ। ਹਾਂ ਪੈਣ ਤੋਂ ਵੀ ਹਟ ਗਈ। ਸਾਰੇ ਵਕਤ ਵੀ ਹਟ ਗਈ। ਹੁਣ ਗੱਡੀ ਨੂੰ ਕੱਢ ਕੇ ਦੇਖਦੇ ਹਾਂ ਨਿਕਲਦੀ ਆ ਨਹੀਂ ਨਿਕਲਦੀ ਦੈਨ ਵਰਕ ਇਜ਼ ਕੈਂਸਲਡ। ਹਾਂ ਨਹੀਂ ਲੂਸ ਨਹੀਂ। Canadian life isn't easy. Yeah. Nice POV. Let's start the car. Press the brake with my hand because the other side there's too much snow so I can't enter. Oh my god, I don't know how to do this. Brake with my hand and then press this button. Nice. ਗੱਡੀ ਤੋਂ ਹੁਣ ਹਟ ਗਈ ਸਾਰੀ ਸਨੋ। ਹੁਣ ਜਦ ਘੰਟੇ ਤੱਕ ਮੈਂ ਜਾਊਂ ਕੰਮ ਤੇ ਫਿਰ ਦੇਖਾਂਗੇ। ਇਹ ਤਾਂ ਹਟਾਉਣੀ ਨਹੀਂ ਕਿਉਂਕਿ ਜੇ ਬਾਅਦ ਚੋਂ ਹਟਾ ਦਾਂਗੇ। ਅੱਜ ਆਪਾਂ ਨੂੰ ਚਾਹੀਦੀ ਨਹੀਂ ਗੱਡੀ ਆਹ। ਓਕੇ ਮੰਮੀ ਕੋਈ ਟਿਪਸ ਕਾਹਦਾ ਲੋਕਾਂ ਲਈ ਜਿਹਨੇ ਹਟਾਉਣੀ ਸਨੋ? ਚੰਗੀ ਤਰ੍ਹਾਂ ਰੋਟੀ ਖਾ ਪੀ ਕੇ ਰੱਜ ਕੇ ਹਟਾਓ, ਬਹੁਤ ਜ਼ੋਰ ਲੱਗਦਾ ਸਨੋ ਹਟਾਉਣ ਨੂੰ। ਬਾਕੀ ਜਿਹੜੇ ਲੋਕ ਰੋਡ ਤੇ ਜਾਂਦੇ ਨੇ ਉਹ ਆਪਣੀ ਗੱਡੀ ਚੰਗੀ ਤਰ੍ਹਾਂ ਕਲੀਨ ਕਰਕੇ ਫਿਰ ਲੈ ਕੇ ਜਾਣ। ਹਾਂਜੀ ਆਪਾਂ 2 ਬੰਦੇ ਸੀਗੇ ਤਾਂ ਹਟ ਗਏ। ਆਪਣੀ 45 ਮਿੰਟ ਤਾਂ ਲੱਗੇ ਹੋਣਗੇ ਘੱਟੋ ਘੱਟ ਆਰਾਮ ਨਾਲ। ਅਜੇ ਤਾਂ ਅੱਧੀ ਹਟੀ ਆ। ਆਹ ਗੱਡੀ ਪਈ ਆ ਪੌੜੀਆਂ ਦੇ ਤੇ ਸਾਰੀਆਂ ਪੌੜੀਆਂ ਪਈਆਂ ਨੇ। ਉਹ ਜਿੱਥੋਂ ਗੱਡੀ ਕੱਢੀ ਉੱਥੇ ਹੀ ਪਈ ਆ। ਉਹ ਬਾਅਦ ਚੋਂ ਹਟਾ ਦਾਂਗੇ। ਹਾਂ ਅਜੇ ਫਿਰ ਰੋਡ ਕਲੀਨ ਕਰਕੇ ਉੱਥੇ ਢੇਰ ਲਾ ਜਾਣਾ। ਰੋਡ ਵੀ ਸਾਫ਼ ਕੀਤੀਆਂ ਜੀ ਇਹਨਾਂ ਨੇ। ਮੈਂ ਕਹਿੰਦਾ ਤੂੰ ਕੰਮ ਤੇ ਜਾਣ ਨੂੰ ਰਹਿਣ ਦੇ ਅੱਜ ਪਤਾ ਦੇਖ ਲਾਂਗੇ। ਜੇ ਤੈਨੂੰ ਵੀਡੀਓ ਦੇਖਣ ਨੂੰ ਮਿਲੀ ਫਿਰ ਉਹਦਾ ਮਤਲਬ ਕਿ ਕੰਮ ਤੇ ਮੈਂ ਆ ਗਿਆ, ਕੰਮ ਤੇ ਪਹੁੰਚ ਗਿਆ। ਨਹੀਂ ਤਾਂ ਫਿਰ ਨਾ ਬਹੁਤ ਔਖਾ ਜਾਣਾ ਹੈ ਜੇ ਗਵਰਨਮੈਂਟ ਨੇ ਸਾਰਾ ਕੁਝ ਬੰਦ ਕਰਿਆ ਹੋਇਆ ਵਾ। ਸਕੂਲ ਸਕਾਲ ਆਪਾਂ 에어ਪੋਰਟ ਨਹੀਂ ਬੰਦ ਨਾ। ਥੋੜੇ ਜਿਹੇ ਪਾਸੇ ਪਿੱਛੇ ਰਿਸਕ ਲੈਣਾ ਕੋਈ ਫਾਇਦਾ ਨਹੀਂ ਜਾਂਦਾ ਮੇਰੇ ਹਿਸਾਬ ਨਾਲ। ਤੇਰੀ ਗੱਡੀ ਨੇ ਇੱਥੋਂ ਨਿਕਲਣੀ ਤੇ 4 ਵੀਲ ਦੇਖ ਲੈਂਦੇ ਹਾਂ। ਚਲੋ ਓਕੇ ਆਪਾਂ ਮਿਲਦੇ ਹੁਣ ਅਗਲੀ ਵੀਡੀਓ 'ਚ। ਬਾਏ ਐਂਡ ਪੀਸ।